ਪਹੁੰਚੇ ਸੀ ਮਹਿਲ ਵਾਲਿਆਂ ਦੇ। ਆਪਾਂ ਇਹਨਾਂ ਤੋਂ ਕਰਵਾਏ ਨੇ ਜੋ 15 ਹਲ ਕਰਵਾਏ ਨੇ ਘੋੜਾ ਹੁੱਕ ਦੇ ਵਿੱਚ, ਤੇ 20 ਦਾ ਆਪਾਂ ਸੈੱਟ ਕਰਨੀਆਂ ਦਾ ਕਰਵਾਇਆ ਗਾ। ਤੇ ਜਿੰਨਾ ਕੁ ਸਾਡੇ ਪਿੰਡ ਦੇ ਵਿੱਚ ਮੰਨ ਲਓ 8 ਤੋਂ 10 ਸੈੱਟ ਇਹ ਜਾ ਚੁੱਕੇ ਨੇ। ਇਹਨਾਂ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਤੇ ਵਧੀਆ ਚੱਲਦੇ ਨੇਗੇ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਤੁਹਾਨੂੰ ਆਪਣੇ ਆਪ ਤੁਹਾਡੇ ਕੋਲ ਵਿਜ਼ਿਟ ਕਰਦੇ ਨੇ ਤੇ ਵਧੀਆ ਇਹਨਾਂ ਕੋਲੇ ਪ੍ਰਬੰਧ ਹੈਗਾ, ਵਧੀਆ ਇਹਨੂੰ ਬਣਾਉਂਦੇ ਨੇਗੇ, ਹੈਵੀ ਡਿਊਟੀ ਮਾਲ ਲਾਉਂਦੇ ਆ ਸਾਰਾ। ਠੀਕ ਹੈ, ਕਿਹੜੇ ਪਿੰਡ ਦਾ ਨਾਮ? ਆਪਣਾ ਘੁਰਕਣੀ ਹੈ ਜੀ, ਬਾਪੂ ਗੁਰਬਖਸ਼ ਸਿੰਘ ਡੈਰੀ ਫਾਰਮ, ਉੱਥੇ ਇਹ ਜਾ ਰਹੇ ਨੇ ਇਸ ਟਾਈਮ। ਕਿਹੜਾ ਟਰੈਕਟਰ ਤੁਹਾਡੇ? ਆਪਣੇ ਕੋਲੇ 36 30 4x4 ਹੈ ਜੀ, ਹੌਲ ਹੈ। ਠੀਕ ਹੈ ਜੀ, ਧੰਨਵਾਦ।